मैम मैं बठिंडे तो। ओ नहीं, उत्थे तां जी सॉरी, असीं पहला रहिंदे थी। तो अपनी क्लास की कुड़ी दे नाल ठगी लाई सी पूरे 2 लाख की। रही गल ब्लैकमेल करन वाली, अनमोल ने फलाई सी क्योंकि मैनू उहदियां कालियां करतूतां दा जो पता लग गया सी। हुण तां ना इक्को जगह जिथे आपां नूं छत मिल सकदी है। होस्टल में रहने के लिए कमरा चाहिए? जी सर, मेरा दिमाग पहले ही बहुत गर्म है। अनमोलदीप सिद्धू कौन है? ਸਾਡੀ ਪਾਰਟੀ ਵੱਲੋਂ ਪ੍ਰੈਜ਼ੀਡੈਂਟ ਦੀ ਇਲੈਕਸ਼ਨ ਲੜੂ? ਬਾਈ ਜੀ ਸਾਡੀ ਤਾਂ ਕੋਈ ਗੱਲ ਹੀ ਨਹੀਂ ਮੋੜਦਾ। ਰੂਪ ਚਲੋ ਚਲੋ ਚਲੀਏ। ਕੀ ਗੱਲ? ਹਮ ਭੂਸਨ, ਤੂੰ IAS ਆਫੀਸਰ ਦਾ ਮੁੰਡਾ ਹੈ ਨਾ, ਤਾਂ ਹੀ ਤਾਂ 3 ਬੰਦੇ ਵਾਲੇ ਕਮਰੇ ਦਾ ਇਕੱਲਾ ਕਿਰਾਇਆ ਭਰੀ ਜਾਂਦਾ। ਹਮਰੇ ਬਾਬੂ ਜੀ ਤੋਂ ਰਿਕਸ਼ਾ ਚਲਾਤੇ ਹੈ ਪਟਨਾ ਮੇਂ, ਔਰ ਮਾਈ ਹਮਾਰੀ ਦਿਹਾੜੀ ਕਰਤੀ ਹੈ। ओ जस, ये इतने साड़ी नहाने को एड्डी लाइन है तो धोन नहीं किड्डी हो? इतने तो साड़ी घीसी भी नहीं होनी। ओ जस, इतने तो आलू बैंगन पिछे एड्डी लाइन लगी है, जदों कदे पनीर बनता होगा उरे तो दंगे हो जाते होंगे। भरावा तू आलू बैंगन ही खा ला, इदू पहला बलबीर दियां गालां खानियां पैण। हाँ भी मान अस्ती हो, मिल गया टाइम पुठे कमां तो वेले क्लास लाउण दा। सॉरी सर, दरअसल वो क्लासरूम चेंज होया ना जी, बस उस चक्कर जी लेट हो गए जी। जी हाँ भाई, हो सकते हो लेट, इन्हां दा की पता है फौजी बन के किहड़ी चौकी तैनात होणगे। ओए आ जाओ हुण, इक अनमोल मांग पर्ची ते लिख के देवां। IDS ਤੇ IPS ਦੇ ਵਿੱਚ ਕੀ ਫਰਕ ਹੁੰਦਾ ਹੈ ਕੋਈ ਦੱਸੂਗਾ? ਹਾਂਜੀ, IDS intrusion detection system is the process of identifying and responding to the illegal attacks on the computer network. ਯਾਰ ਕੀਰਤ ਅੱਜ ਵੀ ਨਹੀਂ ਦਿਖ ਰਹੀ ਕਿਤੇ। ਹਾਂ ਯਾਰ, identify the problems but also prevents the attacks. Very good, sit down. Thank you sir. ਜਿਵੇਂ ਡੇਜੀ ਬੇਟਾ ਨੇ ਦੱਸਿਆ ਹੈ, IDS ਦਾ ਕੰਮ ਹੁੰਦਾ ਕੰਪਿਊਟਰ ਨੈਟਵਰਕ ਤੇ ਹੋ ਰਹੀਆਂ ਇਲੀਗਲ ਐਕਟੀਵਿਟੀਜ਼ ਨੂੰ ਡਿਟੈਕਟ ਕਰਨਾ। ਮੈਨੂੰ ਲੱਗਦਾ ਤੁਹਾਨੂੰ ਸਮਝ ਨਹੀਂ ਲੱਗੀ, ਚਲੋ ਮੈਂ ਤੁਹਾਨੂੰ ਆਮ ਭਾਸ਼ਾ ਵਿੱਚ ਸਮਝਾਉਂਦਾ। ਜਿਵੇਂ ਉਸ ਦਿਨ ਅਨਮੋਲ ਨੂੰ ਫਲੈਂਕ ਨੇ ਨਕਲ ਕਰਦਿਆਂ ਡਿਟੈਕਟ ਕੀਤਾ, ਇਹ ਹੁੰਦਾ IDS। IPS ਹੁੰਦਾ ਜਿਹੜਾ ਇਲੀਗਲ ਐਕਟੀਵਿਟੀਜ਼ ਨੂੰ ਕੰਪਿਊਟਰ ਦੇ ਵਿੱਚ ਦੁਬਾਰਾ ਹੋਣ ਤੋਂ ਰੋਕਦਾ। ਜਿਵੇਂ ਦੁਬਾਰਾ ਨਕਲ ਤੋਂ ਰੋਕਣ ਲਈ ਅਨਮੋਲ ਨੂੰ 2 ਸਾਲ बेचारे दी पूरी डिग्री गई। सही गल है यार, नाले अगे 50 जने दी पर्चियां फड़ियां जांदियां ने, उन्हां नूं तां साले वार नहीं मूरनी के छड़ दिंदे ने। मैनूं तां लगदा ना अनमोल नूं कढाउण पिछे वी आ भेड जी दा हत्थ। यार आ भेड ਯਾਰ ਡੀ ਜੀ ਐਵੇਂ ਕਿਉਂ ਕਰੂ, ਇਹਦਾ ਤਾਂ ਨਾਲੇ ਅਨਮੋਲ ਨਾਲ ਚੰਗਾ ਚੱਲਦਾ ਸੀ। ਹਾਸਾ ਵੀ ਇਹਦਾ ਚੰਗਾ ਚੱਲ ਰਿਹਾ ਬਲਬੀਰ ਦੀ ਆਵਾਜ਼। ਸਰ ਜੇ IPS ਭੁੱਲ ਭੁਲੇਖੇ ਕਿਸੇ ਕ੍ਰੈਕ ਫਾਈਲ ਨੂੰ ਡਿਲੀਟ ਕਰ ਦੇ ਫਿਰ? ਫਿਰ ਉਹਦੇ ਲਈ ਆਪਾਂ ਨੂੰ ਬਹੁਤ ਸਿੰਪਲ ਹੈ, ਉਹ ਗੁਰੂ ਫਿਰ ਉਹ ਫਾਈਲ ਨੂੰ ਵਾਈਟ ਲਿਸਟ 'ਚ ਪਾ ਦੇ ਅਤੇ ਤੂੰ ਉੱਥੋਂ ਉਹਨੂੰ ਦੁਬਾਰਾ ਡਾਊਨਲੋਡ ਕਰ ਸਕਦਾ। ਇਹ ਕੌਣ? ਇਹ ਉਹੀ ਮੇਰੀ ਜਗ੍ਹਾ ਸੀ ਤੈਨੂੰ ਰੱਖਿਆ। ਆ ਵੀ ਵਰਿੰਦਰ ਸਿਆ, ਕੀ ਹਾਲ ਹੈ? ਲੋਕ ਖਾਂਦੇ ਸਾੜਾ ਪਰ ਗੁਰੂ ਨੂੰ ਮਾਨ, ਤੁਹਾਡਾ ਆਸ਼ੀਰਵਾਦ ਹੈ ਸਰ। ਵਰਿੰਦਰ 'ਤੇ ਜਿਹੜੇ ਇਲਜ਼ਾਮ ਲੱਗੇ ਸੀ ਉਹ ਸਾਰੇ ਬੇਬੁਨਿਆਦ ਨਿਕਲੇ। ਹੁਣ ਇਹ ਇਸੇ ਸਮੈਸਟਰ ਤੋਂ ਤੁਹਾਡੇ ਨਾਲ ਪੜ੍ਹਾਈ ਆਪਣੀ ਕੰਟੀਨਿਊ ਕਰੂਗਾ। ਲੈ ਪੁੱਤ ਫਿਰ ਆਪਣੀ ਸੀਟ। ਥੈਂਕ ਯੂ ਸਰ। ਇਹਨੂੰ ਕਾਲਜ 'ਚੋਂ ਕੱਢਿਆ ਕਿਉਂ ਸੀ? ਉਹ ਯਾਰ ਲੌਂਗ ਸਟੋਰੀ ਸ਼ਾਰਟ, ਇਹਦਾ ਕਿਸੇ ਕੁੜੀ ਨਾਲ ਚੱਕਰ ਜਿਹਾ ਚੱਲਦਾ ਸੀ। ਚੱਕਰ ਨਾਲ ਚੱਲਦਾ ਸੀ, ਉਹ ਕੋਲ ਪੈਸੇ ਮੰਗਣ ਲੱਗ ਗਿਆ। ਪੈਸੇ ਮੰਗਣ ਲੱਗ ਗਿਆ, ਇਹਨੂੰ ਪੁੱਛ ਪੈ ਗਿਆ, ਉਹਨੇ ਇੱਕ ਵਾਰੀ ਮਨਾ ਕਰਤਾ।
बस फिर ये ब्लैकमेल करना गया, ब्लैकमेल करा जितना अगली ने पाता गा। फिर की कॉल जाना ना कॉल चो मरया कट के बार ये अनमोल ने रूम चो वो तो बड़ा गुड्डा है। हाँ सच वरिंद्र होर सेमेस्टर फीस भरती कि नहीं? नहीं सर। चल आ जा फिर तेरी फीस दा ही लग रही है। एकम आपा मिलते भाई कैंटीन च। हाँ हाँ ओके बरे यार अच्छा डीज ना गल करके आइए की पता अपने बुढ़े कह के अनमोल की रजिस्ट्रेशन ही रखवा दे जब अपने तो नहीं होंगी लीपा पोची कह दी तुम इस गल एक्सपर्ट हो तुम जाओ। होर डेजी की हाल ने? I'm good. और डैडी ठीक ने? हाँ जी ठीक ने आगे बस में। हाँ होर दस। अच्छा डेजी एक्चुअली ना मैं एक गल करनी सी। मैं कर दिया फिर कर लो छेती दस टाइम नहीं है मेरे को। वो कॉल जाले जिहड़ा अनमोल नु रेस्टिगेट करन बारे सोच रहे जे आपां अनमोल दे नाल मेरा हुण कोई लेना देना नहीं। इट वाज अ मिस्टेक कि मैं उन्हें अपना चंगा दोस्त समझ बैठी सी पर मैनू की पता सी कि वो अपनी पुरानी हरकतों तो कदे बाज ही नहीं आऊगा। पर डेजी अनमोल अनमोल की एकम आई हैव टू गो जे मैनू इत्थे किसी ने थोड़े नाल गल करदे नू देख लिया ना ते ओह वी ए समझणगे कि मैं थोड़े वर्गी आ। ਮੈਨੂੰ ਸਾਲੀ ਪਹਿਲੇ ਦਿਨ ਤੋਂ ਹੀ ਜ਼ਹਿਰ ਵਰਗੀ ਲੱਗਦੀ ਆ ਇਹ ਫ੍ਰੀ ਫਾਇਰ। ਉਹ ਨਹੀਂ ਯਾਰ ਡੇਜ਼ੀ ਦੀ ਗੱਲ ਕਰ ਰਿਹਾ ਸਮਝਦੀ ਪਤਾ ਨਹੀਂ ਕੀ ਆਪਣੇ ਆਪ ਨੂੰ ਮੈਨੂੰ ਟੁੱਟੀ ਜੀ ਪੰਜਾਬੀ 'ਚ ਕਹਿੰਦੀ ਫਤਿਹ। ਉਹ ਨਹੀਂ ਯਾਰ ਫਤਿਹ ਨਹੀਂ ਮੈਨੂੰ ਕਹਿੰਦੀ ਕਿ 2 ਮਿੰਟ ਮੈਂ ਤੁਹਾਡੇ ਨਾਲ ਹੋਰ ਕੱਢ ਗਈ ਨਾ ਮੈਨੂੰ ਵੀ ਲੋਕੀ ਤੁਹਾਡੇ ਵਰਗੇ ਸਮਝਣਗੇ ਮੈਂ ਜਾ ਤੂੰ। ਉਹ ਤਾਂ ਬੜੀ ਚੌੜ ਮਾਰ ਕੇ ਕਹਿੰਦਾ ਸੀ ਡੇਜ਼ੀ ਕੋਲ ਚੱਲਦੇ ਆ ਅਨਮੋਲ ਦੀ ਗੱਲ ਕਰਦੇ ਆ। ਓਏ ਅਨਮੋਲ ਬਾਰੇ ਗੱਲ ਕਰਨੀ ਸੀ ਮੈਂ ਤਾਂ ਹੀ ਇਹਦੇ ਕੋਲ ਚਲਾ ਗਿਆ ਨਹੀਂ ਤਾਂ ਮੇਰੇ ਵਰਗਾ ਬੰਦਾ ਇਹਦੇ ਨੇੜੇ ਨਹੀਂ ਖੜਦਾ। ਹਾਂ ਅਗਲੀਆਂ ਤਾਂ ਬਹੁਤ ਤੈਨੂੰ ਨੇੜੇ ਖੜਾਉਂਦੀਆਂ। ਓ ਯਾਰ ਤੂੰ ਜਸ ਮਜ਼ਾਕ ਛੱਡ ਮੈਂ ਤਾਂ ਲੱਗਦਾ ਅਨਮੋਲ ਕੀ ਲੱਕੀ ਨੂੰ ਵੀ ਇਹ ਨਹੀਂ ਫੜਵਾਇਆ। ਉਹ ਹੋਰ ਤਾਂ ਹੋਰ ਕੀਰਤ ਦੇ ਫੋਨ ਤੇ ਫੋਟੋ ਵੀ ਇਹ ਨਹੀਂ ਸੈਂਡ ਕੀਤੀਆਂ ਨੇ। ਉਹ ਤੂੰ ਅਨਮੋਲ ਨਾਲ ਕਰ ਗੱਲ ਤੂੰ ਕਰ ਗੱਲ ਇਹਦੀ ਸਾਲੀ ਦੀ ਸਾਰੀ ਬੋਲ ਖੋਲੀ ਏ। ਓ ਯਾਰ ਕਰੀ ਤਾਂ ਜਾਣਾ ਸਾਲਾ ਚੱਕਦਾ ਤਾਂ ਹੈ ਨਹੀਂ ਯਾਰ ਤੂੰ ਮੈਸੇਜ ਮਾਰ ਫਿਰ ਇਹਨੂੰ 50 ਮਾਰਤੇ ਸਵੇਰ ਦੇ ਮੈਸੇਜ। ਓ ਯਾਰ ਤੈਨੂੰ ਨਹੀਂ ਪਤਾ ਲੁਧਿਆਣੇ 'ਚ ਕਿੱਥੇ ਰਹਿੰਦਾ ਹੈ? ਓ ਯਾਰ ਮੈਨੂੰ ਪੂਰਾ ਐਡਰੈਸ ਤਾਂ ਨਹੀਂ ਪਤਾ ਉਹਦਾ ਮੈਂ ਲੱਗਦਾ ਮਾਡਲ ਟਾਊਨ ਤੋਂ ਹਾਊਸ ਨੰਬਰ 245A ਨੀਅਰ ਕ੍ਰਿਸ਼ਨਾ ਮੰਦਰ। ਓਏ ਆ ਵੀ ਜੋੜੀਦਾਰ ਆ ਕਿਵੇਂ ਆ ਗੁਰੂ? ਵਾਹ ਵਾਹ ਤੈਨੂੰ ਕਿਹਾ ਸੀ ਨਾ ਜਸ ਪੂਰਾ ਹੀਰਾ ਬੰਦਾ ਹੈ ਕਰਤਾ ਨਾ ਆਂਦੀ ਐਡਰੈਸ ਵਾਲਾ ਮਸਲਾ ਹੱਲ। ਮਿਲੋ ਮਿਲੋ ਬੋਲੋ ਮੈਡਮ ਬਾਬੇ ਫਿਰ ਚਲੀਏ ਅੱਜ ਆਪਾਂ ਲੁਧਿਆਣਾ। ਕੋਈ ਫਾਇਦਾ ਨਹੀਂ ਹੋਣਾ। ਕਿਉਂ? ਕਿਉਂਕਿ ਚੋਰ ਤੇ ਸਾਧ ਕਦੇ ਵੀ ਆਪਣਾ ਸਹੀ ਟਿਕਾਣਾ ਨਹੀਂ ਦੱਸਦੇ। ਐਡਰੈਸ ਦਿੱਤਾ ਤਾਂ ਉਹੀ ਹੋਇਆ ਪਰ ਉੱਥੇ ਰਹਿੰਦਾ ਕੋਈ ਹੋਰ। ਵੈਸੇ ਤੁਸੀਂ ਉੱਥੇ ਕਰਨ ਕੀ ਜਾਣਾ ਸੀ? ਉਹ ਯਾਰ ਅਨਮੋਲ ਦੀ ਪਰਚੀ ਵਾਲਾ ਰੌਲਾ ਜਾਣੀ ਪਿਆ ਹੋਇਆ। ਅੱਛਾ ਉਹ ਕੇਸ? ਉਹ ਕੇਸ 'ਚ ਤਾਂ ਨਹੀਂ ਬਚਦਾ ਯਾਰ ਅਨਮੋਲ। ਕਿਉਂ ਨਹੀਂ ਬਚਦਾ? ਬਾਈ ਸਿੱਧਾ ਸਿੱਧਾ ਚੀਟਿੰਗ ਦਾ ਕੇਸ ਹੈ ਯਾਰ। ਘੱਟੋ ਘੱਟ 2 ਸਾਲ ਲਈ ਤਾਂ ਬਾਹਰ ਜਾਊਗਾ ਬਾਕੀ ਇਸ ਤੋਂ ਵੱਧ ਵੀ ਕਰ ਸਕਦੇ ਆ। ਉਹ ਅੱਛਾ ਯਾਰ ਤੁਹਾਨੂੰ ਤਾਂ ਪਤਾ ਹੀ ਕਾਲਜ ਵਾਲੇ ਕਿੰਨੇ ਕੱਬੇ ਆ। ਤੁਸੀਂ ਕਲਾਸ 'ਚ ਬਾਅਦ 'ਚ ਨਹੀਂ ਆਏ ਸੀ ਫਿਰ ਤੁਹਾਨੂੰ ਇਹ ਗੱਲ ਕਿਵੇਂ ਪਤਾ? ਉਹ ਬਾਈ ਉਹ ਮੈਂ ਬਲਵੀਰ ਸਰ ਕੋਲ ਗਿਆ ਸੀ ਨਾ ਲੈਕਚਰ ਬਾਅਦ ਫੀਸ ਦਾ ਕੰਮ ਕਰਾਉਣ ਤਾਂ ਦੱਸ ਰਹੇ ਸੀ ਵੀ ਇੱਕ ਮੁੰਡਾ ਹੈਗਾ ਰੈਸਟੀਗੇਟ ਕੀਤਾ। ਉਹ ਤੇ ਤੂੰ ਰੈਸਟੀਗੇਟ ਹੋਣ ਤੋਂ ਬਾਅਦ ਫੋਨ ਹੀ ਨਹੀਂ ਕਰਿਆ ਯਾਰ। ਜਿਹੜੇ ਯਾਰਾਂ ਨੇ ਮੇਰੇ 'ਤੇ ਸ਼ੱਕ ਕਰਕੇ ਮੈਨੂੰ ਰੂਮ 'ਚੋਂ ਕੱਢਤਾ ਮੈਂ ਉਹਨਾਂ ਨੂੰ ਫੋਨ ਕਰੂੰ? ਉਹ ਯਾਰ ਮੈਨੂੰ ਤਾਂ ਤੇਰੇ 'ਤੇ ਭਰੋਸਾ ਸੀ ਬਸ ਮੈਨੂੰ ਤਾਂ ਇਸ ਗੱਲ ਦੀ ਸਮਝ ਨਹੀਂ ਆਉਂਦੀ ਲੋਕੀ ਕੁੜੀਆਂ ਦੀ ਗੱਲਾਂ ਸੁਣਦੇ ਕਿਉਂ ਨੇ। ਉਹ ਚੱਲ ਸੁਣਦੇ ਤਾਂ ਠੀਕ ਆ ਉਹਨਾਂ ਦੀ ਗੱਲ 'ਤੇ ਵਿਸ਼ਵਾਸ ਕਿਉਂ ਕਰਦੇ? ਆਪਾਂ ਤਾਂ ਇੱਕ ਗੱਲ ਸੋਚਦੀ ਤਾਂ ਕੁੜੀਆਂ ਤੋਂ ਦੂਰ ਬੈਠ ਕੇ ਉਹਨਾਂ ਨੂੰ ਦੇਖਿਆ। ਬਿਲਕੁਲ ਸਹੀ ਕਹਿ ਰਹਾ ਨਾਲੇ ਮੈਂ ਵੀ ਦੇਖਾਂ ਮੇਰਾ 6 ਮਹੀਨੇ 'ਚ ਕਿੰਨਾ ਕੁ ਸਿਲੇਬਸ ਰਹਿ ਗਿਆ। ਉਹ 10 o'clock 'ਤੇ ਦੇਖੋ ਪਤੰਦਰਾ ਉਹ 10 o'clock 'ਤੇ ਤਾਂ ਮੁੰਡੇ ਜੇ ਖੜੇ ਨੇ ਉਹ ਤੂੰ ਕਿਤੇ ਬਾਬੇ 6 ਮਹੀਨੇ 'ਚ ਬਦਲਤਾ ਨਹੀਂ ਗਿਆ ਕਿਤੇ? ਤੇਰੇ ਨਹੀਂ ਮੇਰੇ। ਅੱਛਾ ਹੈ ਕਿ ਨਹੀਂ ਹੱਥ? ਉਹ ਯਾਰ 3 o'clock 'ਤੇ ਕਿਹੜਾ ਉਹ ਸੁਣਾ ਹੋਵੇ ਉੱਤੀ ਉਹ ਜਸ ਉਹਦੇ ਕੋਲ ਸੁਖਮਣੀ ਉਹ ਤੀ ਕਦੋਂ ਤੋਂ ਹੌਟ ਟੀ ਬਣ ਗਈ? ਸਹੀ ਗੱਲ ਹੈ ਜਮਾਂ ਹੀ ਬਦਲ ਗਈ ਆ। ਉਹ ਯਾਰ ਮੈਂ ਨਾ ਇਹਦੇ ਨਾਲ ਕੀ ਗੱਤ ਬਾਰੇ ਗੱਲ ਕਰਕੇ ਆਇਆ ਮੇਰੇ ਲਈ ਇੱਕ ਪੈਟੀ ਲਿਆ ਦੇ ਤੂੰ ਖਾਣਾ ਕੁਛ ਡਾਈਟਿੰਗ ਮੈਨੂੰ ਇੱਕ ਲੈਮਨੇਡ ਕਰ ਦਿਓ ਤੇ ਕਾਫੀ ਦੇ ਪੈਸੇ ਵੀ ਲਿਖ ਲਿਓ ਮੈਂ ਬਾਅਦ ਚ ਪੇ ਕਰ ਦੂੰਗੀ। ਕੀ ਹਾਲ ਆ ਸੁਖਮਣੀ? ਹਾਈ ਜਸ ਮੈਂ ਵਧੀਆ ਤੁਸੀਂ ਦੱਸੋ? ਬਹੁਤ ਵਧੀਆ ਤੂੰ ਅੱਜ ਕਲਾਸ ਲਾਣ ਨਹੀਂ ਆਈ? ਉਹ ਐਕਚੁਅਲੀ ਮੈਂ ਆਪਣੀ ਫਰੈਂਡ ਨਾਲ ਮਾਲ ਗਈ ਹੋਈ ਸੀ। ਐਕਚੁਅਲੀ ਮਾਲ ਸੀ
तू तो जमे बदल गई थी। बदल गई मतलब? बदल गई मतलब यार बाल रिबॉन्ड जीन टॉप पूरी अंग्रेजी वाली मैडम है। कॉलेज जाके सारिया कुड़ियां दे ड्रेसिंग सेंस इन्ना चेंज तो आंदा ही है। नहीं इन्ना तो आंदा वो मैं मानदा, डूढ़ साल तो यार हर कुड़ी लाउंदी है, वो भी खासकर छोटे बठिंडे वालियां, पर तू तो 6 महीने जी चक लो कराती। लाओगे कुछ तुसी? नहीं यार मैं तो कुछ नहीं लेना, मैं तो एकम लई पैटी लेना आया सी भाई, एक पैटी करियो। सॉरी भाई जी नवा माल आया नहीं, पैटियां 2 दिन पुरानी। वो तो हफ्ते पुरानी नहीं छड़दा, ये तो फिर 2 दिन पुरानी। तू दे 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 दे। थैंक यू। और जस नवी ताजी कोई? बस यार की दसिए, हुन तो पैटी अंगू सारा कुछ ही बे है। ओ हां सच लकी बारे सुनया मैं, तेन मूल दी रेस्टिगेशन बारे भी पता लग गया। बस यार उना दे चक्करां च उड़ जाए पए हां। सच तेरी की रतना गल हुई? अनमोल दे बर्थडे तो बाद वो दिखी हुई नहीं, ना पेपर देन आई है। नहीं यार उस दिन तो बाद वो घर चली गई सी, मुड़ के मेरी कदे गल ही नहीं हुई। वैसे कुछ होया सी उस दिन? ओ यार रूप कीरत नाल पैचअप करन गया सी, पर उन्हें नहीं सी पता कि किसी ने कीरत नूं उहदी गर्लफ्रेंड्स दीआं फोटोआं भेजती। रूप दीआं गर्लफ्रेंड सी? एक्स गर्लफ्रेंड सीगीआं, वो छड्ड चुका सी यार उन्हां नूं, वो तो कीरत नाल एक नवीं जिंदगी दी शुरुआत करनी चाहुंदा सी। पर मैनू तो किरत ने कुछ नहीं दसे इस बारे। कोई गल नहीं मैं कर दी ओदे नाल गल। ते रूप के वे बुरा हाल ही है यार, 24 घंटे बैठा दारू पी जांदा होस्टल च, चज नाल साडे नाल भी नहीं गल करदा। तुसी प्लीज रूप नू समझाओ कि ओ दारू छड़ के आपदी सेहत वाल ध्यान देवे, ते मैं भी किरत नाल गल करके पुछदी हां कि उहने कदों तक वापस आना। होप सो यार दोवे छेती इकट्ठे हो जाण। क्यों नहीं होणगे, आपां करांगे इकट्ठे उहनां नू। जे रूप सुधर गया है तो उन्हें दोहां दा इकट्ठे होना तो बनता ही है ना। थैंक यू सुफनी। चलो मैं चलती हूँ। बाय ती, मेरा मतलब बाय जी, बाय जी। वो यार चैप्टर कदों आया सिलेबस? वो यार ये जस नाल लीड थ्रू आई है, लिया जस बैठी ना भरावा नाले, तेनू पता है ना हुणी देखने योग होई आ, मेरा सिरे दी देसड़ सी यार। चल कोई ना फिर हुण गल करा दे इहदे नाल। ओ तू गाला खाणी है लोकां तों? ओ क्यों जिथों भी लंघा करेंगे तेनों लोग पता की क्या करेंगे, हो जाता धीरा यार। बस फिर फ्रैश चीज तो फ्रैश ही होंगी है भाई। अनमोल का मैसेज। अनमोल का मैसेज की कह रहा? अद्धे घंटे वीडियो कॉल करता, चलिए होस्टल। चल मैं भी नाल चलता भाई। चोर कोल के साथ कौन? ओए दसो भाई जी साडा पर्सनल मैटर, दखल ना ही दो तो चंगी गल है। तो मिल गया जाते हैं। जस अनमोल दी कॉल आ गई। आज आ गई। ओ हाँ भी मुंडे हो, किवें हो? आ गई यारां दी याद। ओ अनमोल यार किथे सी तू, तेरा फोन तक की आना सी, तेरा एक टेक्स्ट तक नहीं आया। ओ सॉरी यार जस। घर परिवार किवें? दादी जी तां ठीक ने, बाकी यार घर परिवार तां तुसी हो मेरे, होर लक्की दा की बनता पिया? यार कुछ समझ नहीं आ रहा, सोचा तो है हुण एक अद्धे दिन तक थाने जाके मिलके आउने आ। मेरा यार एक दोस्त आ वकील, मैं ओहदे नाल करदा यार इस बारे गल। कर ला भाई, वैसे एक गल असीं भी करनी सी तेरे नाल। अनमोल यार जे तू नकल मारनी हो सी तेनू बटुआ ही मिलिया सी पर्ची पा के लैके जाण नूं। ओ यार वध तों वध की होणा सी, डेजी तो 4-5 नंबर घट ही आ जाणे सी। मतलब यार हुण तुहानूं भी मेरे ते यकीन नहीं यार, तुहानूं लगदा कि मैं इन्ना बेवकूफ आ? गल एवें आ कि जिहड़े वॉलेट चो परची निकली सी वो वॉलेट मैनू डेजी ने गिफ्ट किया सी मेरे बर्थडे ते। डेजी ने? ओ मैनू पहले दिन तो शक सी डेजी ते। डेजी? डेजी वो अपने कॉलेज के प्रिंसिपल की बेटी? और की यार मैनू की पता सी, ओ मैनू फसा के मैनू फसाना चाहुंदी सी। यार अनमोल वैसे तेनू इस गल का पता है कि कॉलेज वाले तेनू 2 साल लई रेस्टिगेट करन दी तैयारियां कर रहे ने? हाँ यार मैनू ये भी डेजी दे ही प्लैन का हिस्सा लगता, मैं जिहड़ियां वड्डियां कंपनी दे विच जॉब करन दे सुपने देखता सी
ਲੱਗਦਾ ਸੁਪਨੇ ਬਣ ਕੇ ਰਹਿ ਜਾਣਗੇ। ਲੈ ਐਵੇਂ ਕਿਵੇਂ ਰਹਿ ਗਏ ਸੁਪਨੇ? ਆਪਾਂ ਪੂਰੇ ਕਾਲਜ 'ਚ ਗਾਹ ਪਾ ਦਾਂਗੇ ਵੀ ਇਹ ਸਾਰੀਆਂ ਕਰਤੂਤਾਂ ਡੀਜ਼ੀ ਦੀਆਂ ਨੇ। ਹੁਣ ਆਪਣੇ 'ਤੇ ਕਿਸੇ ਨੇ ਯਕੀਨ ਨਹੀਂ ਕਰਨਾ ਇੱਕ। ਪਹਿਲੀ ਗੱਲ ਤਾਂ ਉਹ ਕੁੜੀ ਆ ਅਤੇ ਦੂਜਾ ਉਹ ਵੀ ਪ੍ਰਿੰਸੀਪਲ ਦੀ। ਤੁਸੀਂ ਆਪਣਾ ਪੜ੍ਹਾਈ ਵੱਲ ਕੰਸਨਟ੍ਰੇਟ ਕਰੋ ਔਰ ਐਵੇਂ ਮੇਰੇ ਚੱਕਰਾਂ 'ਚ ਖੁਦ ਨਾ ਰੈਸਟ੍ਰਿਕਟ ਹੋ ਜਾਇਓ। ਭਈਆ ਇਨਸੇ ਪੁੱਛੀਏ ਨਾ ਕਿ ਉੱਪਰ 'ਚ ਉਸੀ ਸਬਜੈਕਟ ਕੀ ਥੇ। ਤੂੰ ਪੁੱਛ ਲੈ, ਬਿਨਾਂ ਮਤਲਬ ਤੋਂ ਸਲਾਹ ਦੇਈ ਜਾਂਦਾ। ਅਨਮੋਲ ਇਹ ਭੂਸ਼ਣ ਆ ਯਾਰ, ਇਹਦੇ ਨਾਲ ਸਾਡੀ ਐਡਜਸਟਮੈਂਟ ਹੋਈ ਆ ਹੋਸਟਲ 'ਚ। ਕਿਵੇਂ ਆ ਬਾਈ? ਜੈਰਮ ਜੀ ਕਿ ਭਈਆ ਇੱਕ ਤੋਂ ਬਾਅਦ ਤੋਂ ਬਤਾਈਏ, ਆਪਕੇ ਵਾਲਟ ਮੇਂ ਸੇ ਜੋ ਪਰਚੀ ਪਕੜੀ ਗਈ ਥੀ ਉਹ ਉਸੀ ਸਬਜੈਕਟ ਕੀ ਥੀ ਜਿਸਕਾ ਐਗਜ਼ਾਮ ਥਾ? ਮੈਨੂੰ ਤਾਂ ਤਾਂ ਪਤਾ ਹੋਵੇ ਜੇ ਉਹ ਪਰਚੀ ਮੈਂ ਬਣਾਈ ਹੋਵੇ, ਨਾਲੇ ਪਰਚੀ ਤਾਂ ਪਰਚੀ ਹੁੰਦੀ ਆ। ਅਰੇ ਨਹੀਂ ਭਈਆ, ਪਹਿਲੇ ਹਮਕੋ ਵੀ ਐਸਾ ਹੀ ਲੱਗਤਾ ਥਾ। ਹਮਨੇ ਨਾ ਅਭੀ ਇੱਕ ਕੇਸ ਪੇ ਸਟੱਡੀ ਕੀਆ ਹੈ। ਆਪ ਇੱਕ ਮਿੰਟ ਰੁਕੋ, ਹਮ ਅਭੀ ਆਤੇ ਹੈਂ। ਖੜ ਜਾ ਇੱਕ ਮਿੰਟ, ਉਸਕੇ ਬੀਚ ਮੇਂ ਹੈ ਇੱਕ ਮਿੰਟ ਭਈਆ। ਇੱਧਰ ਥਾ ਹਾਂ, ਯੇ ਰਹਾ ਗਗਨਦੀਪ ਵਰਸਿਸ ਪੀਯੂਟੀ। ਭਈਆ ਇਸ ਲੜਕੇ ਸੇ ਵੀ ਇੱਕ ਪਰਚੀ ਪਕੜੀ ਗਈ ਥੀ, ਲੇਕਿਨ ਜਬ ਪਤਾ ਚਲਾ ਕਿ ਉਹ ਪਰਚੀ ਤੋਂ ਕੋਨੋ ਔਰ ਸਬਜੈਕਟ ਕੀ ਹੈ, ਤੋ ਬਸ ਇਸਨੇ ਕੋਰਟ ਮੇਂ ਕੇਸ ਠੋਕ ਦਿਆ ਔਰ ਯੇ ਕੇਸ ਜਿੱਤ ਗਿਆ। ਉਸਕੀ ਰਸਟੀਕੇਸ਼ਨ ਰਿਵੋਕ ਹੋ ਗਈ। ਯਾਰ ਅਨਮੋਲ ਫਿਰ ਗੱਲ ਬਣ ਸਕਦੀ ਹੈ, ਭਲਾ ਜਦੋਂ ਚੈੱਕਰ ਤੇਰੀ ਪਰਚੀ ਚੈੱਕ ਕਰ ਰਿਹਾ ਸੀ ਤੈਨੂੰ ਚੇਤੇ ਆ ਕਿਹੜੇ ਸਬਜੈਕਟ ਦੀ ਪਰਚੀ ਸੀ ਉਹ? ਨਹੀਂ ਯਾਰ, ਸਾਲਿਆ ਦੇਖ ਹੀ ਲੈਂਦਾ, ਕੀ ਪਤਾ ਆਈ ਲਵ ਯੂ ਲਿਖਿਆ ਹੁੰਦਾ। ਯਾਰ ਮੈਨੂੰ ਇਹ ਤਾਂ ਨਹੀਂ ਪਤਾ ਕਿ ਉਹ ਪਰਚੀ ਕਿਹੜੇ ਸਬਜੈਕਟ ਦੀ ਸੀ, ਪਰ ਮੈਂ ਇੰਨਾ ਜ਼ਰੂਰ ਕਹਿ ਸਕਦਾ ਕਿ ਪਰਚੀ ਕੰਪਿਊਟਰ ਪੈਰੀਫੇਰਲਸ ਐਂਡ ਇੰਟਰਫੇਸਿਸ ਦੀ ਨਹੀਂ ਸੀ। ਇਹ ਤੂੰ ਕਿਵੇਂ ਕਹਿ ਸਕਦਾ? ਕਿਉਂਕਿ ਯਾਰ ਉਹਦੇ ਵਿੱਚ ਕੋਈ ਕੋਡਿੰਗ ਲਿਖੀ ਹੋਈ ਸੀ। ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, CPI ਤਾਂ ਹਾਰਡਵੇਅਰ ਬੇਸ ਸਬਜੈਕਟ ਆ, ਉਹ 'ਚ ਤਾਂ ਕੋਡਿੰਗ ਹੁੰਦੀ ਹੋਈ ਨਹੀਂ। ਆਪਾਂ ਜੇ ਪਰਚੀ ਦੇਖਣੀ ਹੋਵੇ ਫਿਰ? ਅਰੇ ਨਹੀਂ ਭਈਆ, ਇਹ ਨਹੀਂ ਹੋ ਸਕਦਾ। ਕਿਉਂ? ਅਰੇ ਆਪਣੇ ਕਾਲਜ ਕਾ ਪਾਲਿਸੀ ਹੈ ਕੁਛ ਵੀ ਹੋ ਜਾਏ ਪੇਪਰ ਨਹੀਂ ਦਿਖਾਏਂਗੇ। ਯਾਰ ਐਵੇਂ ਤਾਂ ਕਿਵੇਂ ਨਹੀਂ ਦਿਖਾਉਣਗੇ ਪੇਪਰ, ਜਦੋਂ ਆਪਾਂ ਉਹਨਾਂ ਦੇ ਪੈਰੀ ਜਾ ਕੇ ਪੈ ਗਏ। ਪੁੱਛ ਨਾ ਪ੍ਰੈਸ ਆ ਮੇਰੀ, ਕਾ ਹੋ ਗਿਆ ਲੇਰੀ ਭਈਆ? ਰੇਡ ਪੈ ਗਈ ਵੱਡੇ ਪਰ, ਰੇਡ ਲੈ ਕੇ ਜਾਉਂਦੇ ਤਾਂ ਮੈਂ। ਠੀਕ ਹੈ ਠੀਕ ਹੈ ਠੀਕ ਹੈ। ਅਰੇ ਹਮਕੋ ਤੋ ਵੀ ਪਹਿਲੇ ਸੇ ਪਤਾ ਥਾ। ਅਰੇ ਆਪ ਦੋਨੋਂ ਯਹਾਂ ਫਿੱਟ ਹੋ ਜਾਓਗੇ। ਨਹੀਂ ਅਰੇ ਤੂੰ ਟੁਕੁਰ ਟੁਕੁਰ ਕਾ ਦੇਖ ਰਹੇ ਹੋ, ਇੱਕ ਸਪਨਾ ਚੌਧਰੀ ਨਾਚ ਰਹੀ ਹੈ, ਜਲਦੀ ਭਾਗੋ ਭਈਆ। ਅਨਮੋਲ ਪਰਚੀ ਬਾਰੇ ਪਤਾ ਕਰਕੇ ਕੱਲ੍ਹ ਦੱਸਦੇ ਫੋਨ ਚੱਕ ਲਈ। ਇਹ ਤਾਂ ਮੁੰਡੇ ਖੜੇ ਜਾਸੂ ਕਿੱਥੇ? ਪੁੱਛਣ ਗਿਆ ਸੀ ਇਸੇ ਸਾਰੇ ਪਾਸੇ। ਬਾਥਰੂਮ ਵੱਲ ਜਾਸੂ ਕੀ ਕਰਾਂਗੇ ਪਤਾ ਨਹੀਂ। ਜਸ ਚੀਮੇ ਭਾਈ ਵੱਲ ਚੱਲਦੇ ਹਾਂ, ਬਲੌਕ ਨੰਬਰ 3 ਚ ਆ ਜਾ। ਹੁਣ ਤਾਂ ਆਪਾਂ ਨੂੰ ਅਨਮੋਲ ਵਾਂਗੂ ਵੀਡੀਓ ਕਾਲ 'ਤੇ ਗੱਲ ਕਰਨੀ ਪਿਆ ਕਰਨੀ ਹੈ। ਜਸ ਮੈਂ ਵੀ ਤੈਨੂੰ ਕੁਛ ਕਹਿਣਾ ਚਾਹੁੰਦਾ ਯਾਰ, ਤੂੰ ਮੇਰਾ ਬਹੁਤ ਚੰਗਾ ਦੋਸਤ ਆ ਯਾਰ, ਤੇਰੇ ਤੋਂ ਮੈਂ ਗਾਇਕੀ ਦੇ ਗੁਣ ਲਿੱਤੇ ਅਤੇ ਯਾਰ ਮਾਰ ਵੀ ਕੀਤੀ। ਉਹਦੇ ਲਈ ਸੋਰੀ ਜੱਸਿਆ, ਪਰ ਰੈਸਟੀਕੇਟ ਹੋਣ ਤੋਂ ਬਾਅਦ ਮਿਲਦਾ ਜੁਲਦਾ ਰਹੀ। ਕੰਜਰ ਖਾਨਾ ਕਿੰਨੇ ਕੁ ਦਿਨ ਸਹਿਣਾ ਪੈਣਾ? ਉਹ ਤੂੰ ਉਹ ਛੱਡ, ਪਹਿਲਾਂ ਬਾਈ ਦਾ ਧੰਨਵਾਦ ਕਰ ਜਿਹਨੇ ਪੌੜੀ ਸਿੱਟਤੀ। ਸਹੀ ਗੱਲ ਆ ਯਾਰ। ਬਾਈ ਜੀ, ਬਾਈ ਜੀ,
रूप थैंक यू यार रूप पौड़ी सट्टन ले नहीं गार्डा ने तो सानू सिट ही लिया से नेरे जे मैनू देखा नहीं कि तुसी हो नहीं तो पौड़ी की जगह बंब सट्टदा ला हुण तां फिर दिख गए हुण सिट दे आउणा बंब पौड़ी चढ़ा लिया ना सिर ना चढ़ो हुण ओ ते तू भी ना वाली फीलिंग जी चढ़ा उदन साल ने मैसेज भी नहीं सीधे मूँह गल की तो हूँ भी नखरे करी जाता हूँ मन जाओ चुपचाप ओए जो कम कर ना साले जो मना उदो तो मनाया नहीं किराए की कोठी चो ए क्या जिम्मे आप साले बिशनपुरी सरदार होंगे वो हो गई यार गलती रूप सब तो होंगी है तू लक्की ते हाथ चक्या तेरी गलती लक्की ने नकली फौजी बन के लोगों ने ठगिया मारिया ओदी गलती डेजी ते ब्लाइंड ट्रस्ट अनमोल ने किया ओदी गलती यार ते की तेनू धोखा देना तेरी गलती कोई ना यार रूप हुण तक जिन्नियां गलतियां हुईयां आपां एक दूजे नूं माफ करदे आए ही आ ना कीरत भी कर दूगी यार साडे नालों तां ज्यादा ही जाणदी आ ना तैनूं एक मिंट नहीं सार सकदी तेरे तों बाकी यार जदों अपने ही अपणियां तों दूर हुंदे ने प्यार दा अहसास तां उदों ही हुंदा ਨਾਲੇ ਰੂਪ ਸੁਖਮਣੀ ਨਾਲ ਵੀ ਮੈਂ ਗੱਲ ਕਰ ਲਈ ਉਹ ਵੀ ਤਿਆਰ ਆ ਕੀਰਤ ਨੂੰ ਮਨਾਉਣ ਲਈ ਬਾਕੀ ਤੂੰ ਟੈਨਸ਼ਨ ਨਾ ਲੈ ਰੂਪ ਜੇ ਆਪਾਂ ਹਿੰਮਤ ਨਾ ਹਾਰੀਏ ਤਾਂ ਸਭ ਕੁਛ ਪਹਿਲਾਂ ਵਰਗਾ ਕਰ ਸਕਦੇ ਹਾਂ ਬਈ ਇਹ ਤਾਂ ਮੈਂ ਚਾਹੁੰਦਾ ਨਹੀਂ ਕਿ ਸਭ ਕੁਛ ਪਹਿਲਾਂ ਵਰਗਾ ਹੋ ਜਾਏ ਕਿਉਂ ਕਿਉਂਕਿ ਮੈਂ ਉਹ ਰੂਪ ਨੂੰ ਨਫ਼ਰਤ ਕਰਦਾ ਜਿਹਨੂੰ ਆਪਣਿਆਂ ਦੀ ਕਦਰ ਨਹੀਂ ਪਰ ਸਾਨੂੰ ਤੇਰੀ ਪੂਰੀ ਕਦਰ ਹੈ ਤੂੰ ਇਹਨੂੰ ਛੱਡ ਦੇ ਬਸ ਨਾ ਯਾਰ ਇਹ ਨਹੀਂ ਛੱਡਣੀ ਚਲੋ ਸਾਰੇ ਛੱਡ ਗਏ ਸੀ ਸਿਰਫ ਇਹੀ ਸੀ ਜਿਹਨੇ ਸਾਥ ਦਿੱਤਾ ਉਹ ਮੇਰਾ ਮਤਲਬ ਆ ਸਾਡੇ ਲਈ ਤਾਂ ਛੱਡ ਦੇ ਇਕੱਲਾ ਹੀ ਝੁਲਸੀ ਜਾਂਦਾ ਹੈ ਉਹ ਆ ਜਾ ਹੁਣ ਮੈਨੂੰ ਲੱਗਦਾ ਗਾਰਡ ਆ ਗਏ ਸਾਲਿਆ ਪੈਗ ਖਿੱਚੀ ਜਾਣਾ ਪੌੜੀ ਕਿਹਨੇ ਖਿੱਚਣੀ ਸੀ ਉਹ ਰੂਪ ਤੇਰੇ ਕੋਲ ਕੋਈ ਹੋਰ ਪੌੜੀ ਹੈਗੀ ਹੈ ਯਾਰ ਪੌੜੀਆਂ ਰੱਖਣ ਨੂੰ ਮੈਂ ਟੈਂਟ ਵਾਲਾ ਉਹ ਨਹੀਂ ਮੇਰਾ ਮਤਲਬ ਹੈ ਕਿਤੇ ਹੋਰ ਲਾ ਕੇ ਥੱਲੇ ਉੱਤਰ ਜੀਏ ਥੱਲੇ ਦਾ ਤਾਂ ਪਤਾ ਨਹੀਂ ਸੌਰੀ ਤੇ ਹੁਣ ਤਾਂ ਸਿੱਧਾ ਉੱਤੇ ਹੀ ਜਾਵਾਂਗੇ ਉਹ ਗਾਰਡਾਂ ਦੇ ਹੱਥ 'ਚ ਗਿਟਾਰ ਉਹ ਬਾਈ ਹੈਲਪ ਕਰਿਓ ਕੋਈ ਉਹ ਇਹ ਤਾਂ ਆਪਣੇ ਵਰਗੇ ਨੇ ਆ ਗਏ ਵੀਰੇ ਆ ਗਏ ਆ ਗਏ ਆ ਗਏ ਵੀਰੇ ਥੈਂਕ ਯੂ ਬਾਈ ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ ਅੱਛਾ ਇੱਕ ਨਾਲ ਹੋਰ ਵੀ ਆ ਜਾਓ ਵੀਰੇ ਆ ਜਾਓ ਸੌਰੀ ਵੀਰੇ ਆ ਕੁਰਸੀ ਚੱਕ ਲਓ ਹਾਂਜੀ ਵੀਰੇ ਹਾਂਜੀ ਕੀ ਹਾਲ ਆ ਬਾਈ ਕਿਦਾਂ ਬਾਈ ਕੀ ਹਾਲ ਆ ਬਾਈ ਹੇ ਬ੍ਰੋ ਹਲਾ ਬਾਈ ਰੇਡ ਪਈ ਜਾਂਦੀ ਆ ਹਜੇ ਯਾਰ ਵੀਰੇ ਰੇਡ ਤਾਂ ਪੈ ਹਟੀ ਪਰ ਪ੍ਰੋਬਲਮ ਇਹ ਹੈ ਯਾਰ ਇਹਨਾਂ ਨੇ ਨਾ ਇਕੱਲੇ ਇਕੱਲੇ ਫਲੋਰ ਤੇ ਇੱਕ ਇੱਕ ਸਿਕਿਉਰਿਟੀ ਗਾਰਡ ਦੀ ਡਿਊਟੀ ਲਈ ਹੋਈ ਆ ਹੁਣ ਤਾਂ ਬਾਈ ਸਵੇਰੇ ਜਾਈ ਜਾਓ ਇਹਦਾ ਮਤਲਬ ਰਾਤ ਇੱਥੇ ਹੀ ਕੱਟਣੀ ਪੈਣੀ ਆ ਅੱਜ ਲੱਗਦਾ ਤਾਂ ਹੀ ਹੈ ਮੋਸਟ ਪ੍ਰੋਬਬਲੀ ਬਾਈ ਇਹ ਜੋ ਦੋ ਦੋ ਪੈਗ ਮਾਰੋ ਮੋਟੇ ਮੋਟੇ ਕੀ ਪਤਾ ਲੱਗਣਾ ਕਿੱਥੇ ਪਏ ਆ ਇਹ ਵੀ ਸਹੀ ਹੈ ਵੈਸੇ ਬਾਈ ਤੁਸੀਂ ਵੀ ਸਾਡੇ ਵਾਂਗੂ ਦੋ ਨੰਬਰ 'ਚ ਰਹਿੰਦੇ ਹੋ ਨਹੀਂ ਨਹੀਂ ਬਾਈ ਸਾਨੂੰ ਤਾਂ ਪਾਸ ਆਊਟ ਹੋਏ ਨੂੰ 2 ਸਾਲ ਹੋ ਗਏ ਉਹ ਅੱਛਾ ਅੱਛਾ ਜੀ ਕਾਲਜ ਫਿਰ ਵੀ ਭੁੱਲ ਜਾਂਦਾ ਬੰਦਾ ਹੋਸਟਲ ਕਿੱਥੇ ਭੁੱਲਦਾ ਨਾ ਹੀ ਸਾਡੇ ਹੋਸਟਲ ਵਾਲੇ ਯਾਰ ਭੁੱਲਦੇ ਆ ਹਾਂ ਬਿਲਕੁਲ ਬਸ ਵੀਰੇ ਕਦੇ ਕਦੇ ਯਾਦ ਆ ਜਦੀ ਆ ਮਾਰ ਲਈ ਤਾਂ ਕਿਹੜਾ ਫਿਰ ਨਾ ਵਧੀਆ ਕਰਦੇ ਨੇ ਜਸ ਵੀਰੇ ਯਾਰ ਕੋਈ ਨਵਾਂ ਗਾਣਾ ਗੁਣਾ ਨਹੀਂ ਕਰ ਰਹੇ ਤੁਸੀਂ ਬਸ ਯਾਰ ਹਜੇ ਤਾਂ ਲਾਈਫ ਦੇ ਫੰਡਿਆਂ ਜਿਹੇ ਜੀ ਉਲਝੇ ਹੋਏ ਆ ਜਦੋਂ ਇੱਥੋਂ ਨਿਕਲੇ ਫਿਰ ਕਰਾਂਗੇ ਕੁਛ ਨਾ ਕੁਛ ਬਾਈ ਯਾਰ ਹੁਣ ਜਦੋਂ ਗਾਣਾ ਕਰੂੰਗੇ ਨਾ ਨੈਕਸਟ ਐਨਗ੍ਰੇਸ ਬਾਈ ਤੋਂ ਰੈਪ ਜ਼ਰੂਰ ਕਰਾਇਆ ਯਾਰ ਬੜਾ ਹੀ ਵਧੀਆ ਰੈਪ ਕਰਦਾ ਯਾਰ ਸਿਰਾ ਅੱਛਾ ਕੀ ਬਾਤ ਆ ਬਸ ਬਈ ਸ਼ੌਂਕ ਜਿਹਾ ਪੂਰ ਲਈਦਾ ਬਾਈ ਫਿਰ ਪੂਰ ਦਿਓ ਹੈ ਮੇਰਾ ਮਤਲਬ ਪੂਰ ਲਓ ਅੱਛਾ ਬਾਈ ਸੁਣਾਈਏ ਫਿਰ ਕੁਛ